बहुत शुक्रिया नवजोत जी अते सारी सुनने वाले नूं मेरा बहुत बहुत सलाम दुआ अते प्यार। सो सतवें वीक दे विच की हाईलाइट्स रहियां जी नवजोत जी? सतवें वीक दे विच सानूं इक ते सोशल मीडिया अवेयरनेस अते पुलिस सोशल मीडिया नाल कीवें डील करदी है इहदे बारे दस्सिया, अते ट्रैफिक सर्विसिज दे बारे गल हुई कि ट्रैफिक सर्विसिज विच पुलिस दा की रोल है। ते सोशल मीडिया ते जे गल करिए असीं ते सोशल मीडिया दे मुतल्लिक जी, पहले तो मैं दस्सां कि जी पुलिस जिहड़ी है वह अपनी ड्यूटी दे समय अते दफ्तर दे विच अपने जिहड़े ऑफिशियल कंप्यूटर्स ने उन्हां ते सोशल मीडिया बिल्कुल भी इस्तेमाल नहीं कर सकते, बिल्कुल नहीं कर सकते, दे आर नॉट अलाउड। ते जे कोई केस होवे जिहदे च कोई साइबर क्राइम या पोर्नोग्राफी या चाइल्ड पोर्नोग्राफी की कोई इन्वेस्टिगेशन चल रही होवे, इहो जिहे केसिस दी तफ्तीश कर रहे हो, तो वह वक्रे एक कंप्यूटर से अपना रिसर्च वर्क करते हैं, वह भी वह जिहड़े उस केस से काम कर रहे हैं। लेकिन जनरली जे असीं गल करिए ते जिहड़े भी साइबर क्राइम अते पोर्नोग्राफी या चाइल्ड पोर्नोग्राफी इंटरनेट ते बहुत ज़्यादा अजकल आम हो रहा है, इहदे लई जी इन्हां ने RCMP ने वक् वक् IT कंपनीज नाल पार्टनरशिप कीती हुई है, ते वो IT कंपनीज जिहड़ियां ने वह असिस्ट करदियां ने RCMP नूं इन्हां साइबर क्राइम्स अते पोर्नोग्राफी दे रिलेटिड केसिस दे विच, ते वो IT कंपनीज दे लोग जिहड़े ने वो रिसर्च करदे ने, उही सारी ट्रेस ट्रैकिंग सारे काम वो करदे ने। पुलिस क्योंकि वो ट्रेन नहीं होंदी, पुलिस उन्हां नूं इहदी ट्रेनिंग नहीं है हाले तक, ट्विटर फेसबुक किसी भी किस्म का सोशल मीडिया पे वो नहीं कर सकते, और सोशल मीडिया से रिलेटेड जो भी इन्होंने इन्वेस्टिगेशन होती है वो भी प्रॉपरली इस करके नहीं कर सकते क्योंकि ट्रेनिंग नहीं है, इसलिए इन्होंने वक् वक् IT कंपनीज नाल पार्टनरशिप की है RCMP ने, तो IT कंपनीज के नाल मिल के इहो जे केसिस नूं सॉल्व करने च मदद करते हैं, अते तफ्तीश अते ऑन गोइंग प्रोसैस जिहड़ा हैगा नज़र रखनी की हो रहा, क्योंकि साइबर बुलिंग एक बहुत बड़ा मसला है। अमेंडा टॉड का एक बड़ा केस चलिया, बड़ा उहदे ते गल भी हुई साइबर बुलिंग बारे। मैं यह भी दस दें जी हाले बिल C-13 जिहड़ा है वह पार्लीमेंट दे विच गया है, तीन उहदी डिस्कशन सैशन्स पार्लीमेंट हो गए हैं, लेकिन हाले वो अप्रूव नहीं होया। तो साइबर बुलिंग का बिल सी, बिल C-13 जिहड़ा बिल है उहदे अप्रूवल तो बाद इहदी लैजिस्लेशन प्रॉपर आएगी जी। लेकिन हाले की है जी कि जे असीं वेखिए कि साइबर बुलिंग भी बहुत ज़्यादा हो रही है, तो सोशल मीडिया के उत्ते जनरली जिहड़ा बुली हो रहा हुंदा है वह डिप्रैस हुंदा है, वह सोशल मीडिया से जाता है, उत्थे वो डिफरेंट लोगों नाल तुसीं गल करदे हो सोशल मीडिया से, तो जिहदे नाल तुसीं गल कर रहे हो वो कौन है तुसीं नहीं जानते, उन्हें जो अपने बारे च डिस्क्रिप्शन दिती हुई है तुसीं उहदे ते ही चलदे हो, वो मेल है जे उन्हें दस्सिया ते मेल है, हो सकता है फीमेल हो, उमर जो दसी है वो भी तुहानूं नहीं पता एक्चुअल की है, असल च बंदा कौन है तुसीं नहीं जानते। हो की रहा जी कि जिहड़ा बड़ा शॉकिंग सी जदों उन्होंने दस्सिया कि जब भी कोई बुली हुंदा है या डिप्रेस है तो वह सोशल मीडिया से जाके इंटरैक्ट करता है लोगों के नाल, तो जनरली लोग जिहड़े ने वो उन्हूं इनकरेज करते हैं कि वह डिप्रैस ही रहे, अच्छा। जिहड़ा डिप्रैस हुंदा है उन्हूं इत्थे तक के सुसाइड से भी इनकरेज करते हैं कि तू मर जा, तेरी जिंदगी च हुण कुछ नहीं रहा, why you are wasting your time, so so eh sara kuch openly ho reha social media te openly ho reha ate ohnu vi eh vekhde rehnde ne ji police jehdi hai, lekin oh ohi companies jehdi IT companies de naal partnership hai oh naal kaam kardiyan ne ate dekhi track on it, so har ik officer hai jehda oh nahi vi oh eh ho je cases nu apne hatthan de vich nahi oh nahi le sakde, koi ohi specialization hoegi jaan jehdi vi oh tusi dassya ke vakhriyan jehdiyan agencies ya ohna de naal ral ke kaam kar reha ohi officer ji ohi karenge। एक होर गल जी के बहुत केसिस भी होया कि सुसाइड कमिट करन तो पहला या अटैम्प्ट करन तो पहला लोगों ने अपनी पिक्चर्स जिहड़ियां ने वो सोशल मीडिया ते पोस्ट कीतियां हैशटैग ला के, ते हैशटैग ते फिर गल करां जी इट्स वेरी इंपॉर्टेंट, अजकल बड़ा चल रहा हैशटैग कि तुसीं हैशटैग ला के कोई भी अगे गल लिखते हो, असीं जे ट्विटर भी वेखीए ते ट्विटर ते हैशटैग ही हैशटैग सानू नजर आते हैं, एक छोटी जी ट्वीट होंगी उस कई हैशटैग्स होंगे ने, वो हैशटैग्स इस करके लाते हैं कि हैशटैग वैनकूवर, लेट्स से मैं कोई भी ट्वीट कर रहे हैं तो वैनकूवर लिखना है तो मैं पहले हैशटैग ला देंगे, उसका मतलब है कि वैनकूवर नू जो भी सर्च करेगा तो हैशटैग वैनकूवर के ना क्योंकि मैं हैशटैग पाया तो वह उस सर्च के जरूर शामिल होगा, तो हैशटैग ला के बहुत कुछ लिख के लोग सोशल मीडिया से पोस्ट करते हैं, तो उन्होंने हैशटैग्स नूं फिर ट्रेस करते हैं, समटाइम्स की होंगे जी जियो लोकेशन का पता लग जाता है
ਜੇ ਸੈੱਲਫੋਨ ਡਿਵਾਈਸ ਹੈ ਉਹਦੇ ਤੇ ਗੂਗਲ ਮੈਪਸ ਆਨ ਹਨ ਤੇ ਐਗਜ਼ੈਕਟ ਲੋਕੇਸ਼ਨ ਮਿਲ ਜਾਂਦੀ ਹੈ ਕਿ ਇਹ ਜਿਹਨੇ ਤਸਵੀਰ ਪੋਸਟ ਕੀਤੀ ਹੈ ਉਸ ਲਈ ਕਿੱਥੇ ਹੈ। ਬਹੁਤ ਸੇ ਕੇਸਿਸ ਵਿੱਚ ਪੁਲਿਸ ਨੇ ਸੁਸਾਈਡ ਤੋਂ ਪਹਿਲਾਂ ਬਿਲਕੁਲ ਨਿੱਕ ਆਫ ਟਾਈਮ ਪਹੁੰਚ ਕੇ ਲੋਕਾਂ ਨੂੰ ਰੋਕ ਵੀ ਦਿੱਤਾ ਸੁਸਾਈਡ ਕਰਨ ਤੋਂ, ਜਿਨ੍ਹਾਂ ਨੇ ਪੋਸਟ ਕਰਤੀ ਸੀ ਸੋਸ਼ਲ ਮੀਡੀਆ ਤੇ ਆਪਣੀ ਤਸਵੀਰ ਜਾਂ ਆਪਣੇ ਕਮੈਂਟਸ ਜਾਂ ਕੁਛ ਵੀ ਕਿ ਉਹ ਸੁਸਾਈਡ ਕਰਨ ਲੱਗੇ ਨੇ, ਤੰਗ ਆ ਗਏ ਨੇ ਜ਼ਿੰਦਗੀ ਤੋਂ, ਤਾਂ ਉਹਨਾਂ ਨੂੰ ਰੋਕਿਆ ਵੀ ਤੇ ਇਹ ਚੱਲਦਾ ਰਹਿੰਦਾ। ਇੱਕ ਹੋਰ ਗੱਲ ਮੈਂ ਤੁਹਾਨੂੰ ਦੱਸਾਂ ਜੀ ਕਿ ਕੁਛ ਅਰਸਾ ਪਹਿਲਾਂ ਕੋਕਤਲਮ ਦੇ ਇੱਕ ਸਕੂਲ ਵਿੱਚ ਬੰਬ ਥ੍ਰੈਟ ਆਈ, ਉਹਦੇ ਉੱਤੇ ਖਾਸੀ ਪੁਲਿਸ ਮੂਵਮੈਂਟ ਰਹੀ ਤੇ ਨਾਲ ਹੀ ਬਾਅਦ ਵਿੱਚ ਪਤਾ ਲੱਗਿਆ ਜੀ ਤਫਤੀਸ਼ ਫੌਰਨ ਸ਼ੁਰੂ ਹੋ ਜਾਂਦੀ ਹੈ ਕਿ ਉਸੇ ਲਈ ਹੀ ਜੀ ਟਵਿੱਟਰ ਦੇ ਉੱਤੇ ਨੋਵਾ ਸਕੋਸ਼ੀਆ ਅਤੇ ਏਕ ਓਨਟੈਰੀਓ ਦੇ ਸਕੂਲ ਤੇ ਵੀ ਸੇਮ ਕਾਇੰਡ ਆਫ ਬੰਬ ਥ੍ਰੈਟ ਦਿੱਤੀ ਗਈ। ਉਹਨੂੰ ਜਦੋਂ ਸੋਸ਼ਲ ਮੀਡੀਆ ਦੇ ਉੱਤੇ ਇਨਵੈਸਟੀਗੇਟ ਕੀਤਾ ਤੇ ਪਤਾ ਲੱਗਿਆ ਕਿ ਇੱਕ ਹੀ ਵਿਅਕਤੀ ਨੇ ਇਹ ਫੇਕ ਥ੍ਰੈਟਸ ਦਿੱਤੀਆਂ ਨੇ ਅਤੇ ਉਹਨੂੰ ਫੜ ਲਿਆ। ਉਹ ਪ੍ਰੋਬੇਬਲੀ ਓਟਵਾ ਦੇ ਵਿੱਚ ਸੀ ਜਿਹਨੇ ਇਹ ਕੋਕਤਲਮ ਨੋਵਾ ਸਕੋਸ਼ੀਆ ਅਤੇ ਓਨਟੈਰੀਓ ਦੇ ਵਿੱਚ ਸਕੂਲਾਂ ਨੂੰ ਥ੍ਰੈਟ ਦਿੱਤੀਆਂ ਸਨ ਤੇ ਇਹ ਵੀ ਸੋਸ਼ਲ ਮੀਡੀਆ ਨੂੰ ਟਰੇਸ ਉਹਦੇ ਤੇ ਨਜ਼ਰ ਰੱਖਣ ਦੇ ਕਾਰਨ ਹੀ ਪਤਾ ਲੱਗਿਆ ਕਿ ਹੋ ਕੀ ਰਿਹਾ। ਇਸ ਲਈ ਜੀ ਮੈਂ ਇੱਕ ਹੋਰ ਗੱਲ ਦੱਸਾਂ ਜੀ ਕਿ 46 billion dollars ਪਰ ਈਅਰ ਦੀ ਮਾਰਕੀਟ ਹੈ ਸੋਸ਼ਲ ਮੀਡੀਆ ਦੀ। ਇਹਨੂੰ ਡਿਜੀਟਲ ਇਨਸੈਨਿਟੀ ਵੀ ਕਹਿ ਰਹੇ ਨੇ ਅੱਜ ਕੱਲ੍ਹ, ਕਿਉਂਕਿ ਇਸ ਹੱਦ ਤੱਕ ਅਸੀਂ ਵੀ ਬੜੇ ਟੌਪਿਕਸ ਕਵਰ ਕੀਤੇ ਨੇ, ਤੁਸੀਂ ਵੀ ਗੱਲ ਕੀਤੀ ਹੋਣੀ, ਥਿੰਡ ਸਾਹਿਬ ਵੀ ਕਰਦੇ ਨੇ ਕਿ ਸੋਸ਼ਲ ਮੀਡੀਆ ਜਿਹੜਾ ਹੈ ਉਹਦਾ ਜਿਹੜਾ ਇਸਤੇਮਾਲ ਯੂਜੇਜ ਹੈ ਬਹੁਤ ਵੱਧ ਗਿਆ। ਅਸੀਂ ਜਿੱਥੇ ਵੀ ਵੇਖੀਏ ਹਰ ਕੋਈ ਸੋਸ਼ਲ ਮੀਡੀਆ ਆਪਣੇ ਸੈੱਲਫੋਨ ਨਾਲ ਲੱਗਿਆ ਜਾਂ ਲੈਪਟਾਪ ਜਾਂ ਟੈਬਲੇਟ ਜਿਹੜੀ ਵੀ ਡਿਵਾਈਸ ਹੈ, ਸੋਸ਼ਲ ਮੀਡੀਆ ਦਾ ਇਸਤੇਮਾਲ ਬਹੁਤ ਜ਼ਿਆਦਾ ਅਤੇ ਕ੍ਰਾਈਮ ਵੀ ਉਸੇ ਹਿਸਾਬ ਨਾਲ ਸੋਸ਼ਲ ਮੀਡੀਆ ਦੇ ਵੱਧ ਰਿਹਾ। ਸੋ ਇਹ ਆਪਾਂ ਨੂੰ ਇੱਕ ਆਮ ਸਿਟੀਜ਼ਨ ਹੋਣ ਦੇ ਨਾਤੇ ਸਾਨੂੰ ਬੇਸ਼ੱਕ ਨਹੀਂ ਪਤਾ, ਕਿਉਂਕਿ ਆਪਾਂ ਕਈ ਵਾਰੀ ਉਨੀ ਕੀ ਵਰਤੋਂ ਕਰਦੇ ਹਾਂ ਜਿੰਨੀ ਕਿ ਸਾਨੂੰ ਜ਼ਰੂਰਤ ਹੁੰਦੀ ਹੈ ਇਹਨਾਂ ਵੈਬਸਾਈਟਸ ਦੀ। ਪਰ ਜਿਹੜੀਆਂ ਪੁਲਿਸ ਦੀਆਂ ਇਹ ਤੁਸੀਂ ਸਪੈਸ਼ਲਾਈਜ਼ਡ ਏਜੰਸੀਜ਼ ਦੱਸੀਆਂ ਜਾਂ ਪੁਲਿਸ ਦੇ ਕੁਝ ਆਫੀਸਰਸ ਨੇ, ਉਹ ਇਹਦਾ ਮਤਲਬ ਉਹ ਲਗਾਤਾਰ ਇਹਨਾਂ ਚੀਜ਼ਾਂ ਦੇ ਉੱਤੇ ਐਕਟੀਵਿਟੀਜ਼ ਤੇ ਨਜ਼ਰ ਰੱਖ ਰਹੇ ਨੇ। ਉਹ ਨਜ਼ਰ ਰੱਖ ਰਹੇ ਨੇ ਅਤੇ ਇੱਕ ਹੋਰ ਗੱਲ ਮੈਂ ਇੰਪੋਰਟੈਂਟ ਹੈ ਜੀ ਦੱਸਣਾ ਚਾਹਾਂਗਾ ਕਿ ਪੋਰਨੋਗ੍ਰਾਫੀ ਦੀ ਪ੍ਰੋਡਕਸ਼ਨ ਡਿਸਟ੍ਰੀਬਿਊਸ਼ਨ ਅਤੇ ਪੋਜ਼ੈਸ਼ਨ ਇਹ ਕ੍ਰਾਈਮ ਹੈ। ਇੱਕ ਐਗਜ਼ਾਮਪਲ ਉਹਨਾਂ ਨੇ ਸਾਨੂੰ ਦੱਸੀ ਕਿ ਇੱਕ ਸਕੂਲ ਦੇ ਪ੍ਰਿੰਸੀਪਲ ਨੂੰ ਇੱਕ ਚਾਇਲਡ ਪੋਰਨੋਗ੍ਰਾਫੀ ਦੀ ਇੱਕ ਕੋਈ ਤਸਵੀਰ ਮਿਲੀ ਆਪਣੇ ਸਕੂਲ ਦੇ ਵਿੱਚ ਹੈ ਨਾ, ਅਤੇ ਉਸਨੇ ਪੁਲਿਸ ਨੂੰ ਇਨਫੋਰਮ ਵੀ ਕੀਤਾ ਅਤੇ ਉਸ ਤਸਵੀਰ ਨੂੰ ਸਕੂਲ ਦੇ ਈਮੇਲ ਐਡਰੈਸ ਤੇ ਈਮੇਲ ਕਰਤਾ ਇਸ ਸੋਚ ਨਾਲ ਕਿ ਇਹ ਰਿਕਾਰਡ ਵਿੱਚ ਰਹੇਗੀ ਅਤੇ ਕੱਲ ਨੂੰ ਪੁਲਿਸ ਦੀ ਜਿਹੜੀ ਇਨਵੈਸਟੀਗੇਸ਼ਨ ਹੈ ਉਹਦੇ ਵਿੱਚ ਇਹ ਮਦਦ ਦੇਗੀ। ਲੇਕਿਨ ਹੋਇਆ ਕੀ ਕਿ ਉਹਨਾਂ ਨੇ ਕ੍ਰਾਈਮ ਕਰਤਾ, ਸਕੂਲ ਪ੍ਰਿੰਸੀਪਲ ਨੇ ਉਹ ਡਿਸਟ੍ਰੀਬਿਊਟ ਕਰਤਾ ਤੇ ਉਹਨਾਂ ਤੇ ਡਿਸਟ੍ਰੀਬਿਊਸ਼ਨ ਆਫ ਚਾਇਲਡ ਪੋਰਨੋਗ੍ਰਾਫੀ ਦੇ ਚਾਰਜਸ ਲੱਗ ਗਏ। ਇਹ ਬੜਾ ਇੰਪੋਰਟੈਂਟ ਹੈ ਜੀ, ਪੋਜੈਸ਼ਨ ਹੋਣਾ ਚਾਇਲਡ ਪੋਰਨੋਗ੍ਰਾਫੀ ਦਾ, ਯਾਨੀ ਕਿ ਤਸਵੀਰਾਂ ਹੋਣਾ ਜਾਂ ਉਹਨੂੰ ਡਿਸਟ੍ਰੀਬਿਊਟ ਕਰਨਾ ਜਾਂ ਉਹਦੀ ਪ੍ਰੋਡਕਸ਼ਨ ਕਰਨਾ, ਇਹ ਸਭ ਕ੍ਰਾਈਮ ਹੈ। ਸੋ ਜਿਹੜੇ ਹੁਣ ਲੋਕ ਸੋਸ਼ਲ ਵੈਬਸਾਈਟਸ ਤੇ ਵੀ ਹੈ ਜੇ ਕੋਈ ਇਹੋ ਜਿਹੀ ਕੋਈ ਤਸਵੀਰ ਆ ਜਾਂਦੀ ਹੈ ਜਿਹੜੇ ਉਹਨੂੰ ਬਿਨਾਂ ਸੋਚਿਆ ਸਮਝਿਆ ਸ਼ੇਅਰ ਕਰ ਦਿੰਦੇ ਆ ਜਾਂ ਅੱਗੇ ਭੇਜ ਦਿੰਦੇ ਹੈਗੇ ਆ, ਤੁਹਾਡਾ ਕੀ ਹਾਲ ਹੈ ਕਿ ਉਹਨਾਂ ਨੂੰ ਸੋਚ ਸਮਝ ਕੇ ਸਟੈਪ ਲੈਣਾ ਚਾਹੀਦਾ? ਬਹੁਤ ਜ਼ਿਆਦਾ ਸੋਚ ਸਮਝ ਕੇ ਜੀ ਸਟੈਪ ਲੈਣਾ ਚਾਹੀਦਾ ਹੈ, ਕਿਉਂਕਿ ਇਸ ਗੱਲ ਤੋਂ ਉਹ ਬਚ ਨਹੀਂ ਸਕਦੇ ਕਿ ਸਾਨੂੰ ਤਾਂ ਕਿਤੇ ਆਈ ਸੀ ਅਸੀਂ ਇਹ ਗਾਂ ਭੇਜ ਦਿੱਤੀ। ਟਰੂ, ਇਹ ਕੋਈ ਰੀਜ਼ਨ ਨਹੀਂ, ਸ਼ੇਅਰ ਕੀਤੀ ਹੈ, ਦੇਰ ਇਜ਼ ਨੋ ਜਸਟੀਫਿਕੇਸ਼ਨ, ਇਹ ਕੋਈ ਜਸਟੀਫਿਕੇਸ਼ਨ ਨਹੀਂ, ਕਿਉਂਕਿ ਚਾਇਲਡ ਪੋਰਨੋਗ੍ਰਾਫੀ ਨੂੰ ਤੁਸੀਂ ਡਿਸਟ੍ਰੀਬਿਊਟ ਕਰੋ, ਕਿਸੇ ਨੂੰ ਵੀ ਸੈਂਡ ਕਰੋ, ਮੈਸੇਜ ਟੈਕਸਟ ਕਰਦੇ ਹੋ, ਈਮੇਲ ਕਰਦੇ ਹੋ, ਕੋਈ ਵਾਈਬਰ ਕਰਦੇ ਹੋ, ਵਟਸਐਪ ਕਰਦੇ ਹੋ, ਵਟਐਵਰ, ਇੱਕ ਹੱਦ ਤੋਂ ਅਗਲੇ ਹੱਦ ਗਈ ਇਹ ਡਿਸਟ੍ਰੀਬਿਊਸ਼ਨ ਆਫ ਚਾਇਲਡ ਪੋਰਨੋਗ੍ਰਾਫੀ ਦੇ ਜ਼ੁਮਰੇ 'ਚ ਆ ਜਾਏਗਾ। ਸੋ ਇਹ ਈਜ਼ੀ ਟ੍ਰੇਸ ਵੀ ਹੋ ਜਾਊਗਾ ਕਿ ਇਹ ਕੌਣ ਕਿੱਥੇ, ਬਿਲਕੁਲ ਟ੍ਰੇਸੇਬਲ ਹੈ, ਬਿਲਕੁਲ ਟ੍ਰੇਸੇਬਲ ਹੈ। ਅਤੇ ਇੱਕ ਹੋਰ ਗੱਲ ਜੀ ਬੜੀ ਇੰਪੋਰਟੈਂਟ ਹੈ ਕਿ ਜਰਨਲੀ ਛੋਟੇ ਬੱਚੇ ਹੁੰਦੇ ਨੇ, ਅਸੀਂ ਆਪਣੇ ਬੱਚਿਆਂ ਦੀਆਂ ਨਹਾਉਂਦਿਆਂ ਦੀਆਂ ਤਸਵੀਰਾਂ ਖਿੱਚ ਲੈਂਦੇ ਹਾਂ ਕਿ ਮੈਮਰੀਜ਼ ਰਹਿਣਗੀਆਂ, ਅਤੇ ਬਹੁਤ ਸੀ ਇਹੋ ਜਿਹੀਆਂ ਵੀ ਤਸਵੀਰਾਂ ਹੁੰਦੀਆਂ ਨੇ। ਬੀ ਵੈਰੀ ਕੇਅਰਫੁਲ ਅਬਾਊਟ ਦੀਸ ਪਿਕਚਰਸ ਐਸ ਵੈਲ ਜੀ, ਕਿ ਇਹਨਾਂ ਨੂੰ ਵੀ ਜੇ ਤੁਸੀਂ ਸ਼ੇਅਰ ਕਰਦੇ ਹੋ ਤਾਂ ਇਹ ਪ੍ਰੋਬਲਮੈਟਿਕ ਹੋ ਸਕਦੀਆਂ ਨੇ, ਆਪਣੇ ਹੀ ਬੱਚੇ ਦੀ ਤਸਵੀਰ ਵੀ ਤੁਹਾਡੇ ਲਈ ਪ੍ਰੋਬਲਮੈਟਿਕ ਹੋ ਸਕਦੀ ਹੈ। ਅਤੇ ਚਾਇਲਡ ਪੋਰਨੋਗ੍ਰਾਫੀ ਨੂੰ ਬੜੇ ਧਿਆਨ ਨਾਲ ਲੈ ਕੇ ਚੱਲਣਾ ਚਾਹੀਦਾ ਜੀ, ਅਤੇ ਡਿਸਟ੍ਰੀਬਿਊਸ਼ਨ ਪੋਜੈਸ਼ਨ ਪ੍ਰੋਡਕਸ਼ਨ ਇਹਨੂੰ ਅਵੋਇਡ ਕਰਨਾ ਹੀ ਬਿਹਤਰ ਹੈ। ਅਤੇ ਇੱਕ ਹੋਰ ਗੱਲ ਜੀ, ਇਹਦੇ 'ਚ ਇਹ ਬਿਹੇਵੀਅਰ ਵੀ ਚੈੱਕ ਕਰਦੇ ਰਹਿੰਦੇ ਨੇ ਇੰਟਰਨੈਟ 'ਤੇ ਕੀ ਬਿਹੇਵੀਅਰ ਚੱਲ ਰਿਹਾ, ਕੌਣ ਕਿਸ ਤਰ੍ਹਾਂ। ਇੱਕ ਡਿਸਟ੍ਰੀਬਿਊਸ਼ਨ ਅਤੇ ਤਸਵੀਰਾਂ ਦੀ ਗੱਲ ਹੋਈ ਤਾਂ ਸਨੈਪਸ਼ਾਟ ਵੀ ਇੱਕ ਐਪ ਹੈਗੀ ਹੈ ਜੀ, ਇੱਕ ਐਪਲੀਕੇਸ਼ਨ ਹੈ। ਸਨੈਪਸ਼ਾਟ ਦੇ ਉੱਤੇ ਕਹਿੰਦੇ ਨੇ ਜੀ 370 million ਪਿਕਚਰਸ ਐਵਰੀ ਡੇ ਲੋਕ ਸੈਂਡ ਕਰਦੇ ਨੇ। ਹੁਣ ਸਨੈਪਸ਼ਾਟ ਕੀ ਹੈ? ਉਹ ਇਹ ਵੇ ਕਿ ਮੈਂ ਜੇ ਤੁਹਾਨੂੰ ਇੱਕ ਪਿਕਚਰ ਸੈਂਡ ਕੀਤੀ ਹੈ, ਤੁਸੀਂ ਉਹ ਖੋਲੋਗੇ, ਵੇਖੋਗੇ, ਚੰਦ ਸੈਕਿੰਡ ਵਿੱਚ ਉਹ ਪਿਕਚਰ ਜਿਹੜੀ ਉਹ ਡਿਸਅਪੀਅਰ ਹੋ ਜਾਏਗੀ। ਅੱਛਾ, ਤੇ ਇਸੇ ਤਰ੍ਹਾਂ ਸਨੈਪਸ਼ਾਟ ਦੀ ਐਪ ਹੈਗੀ ਹੈ ਕਿ ਉਹ ਗਾਇਬ ਹੋ ਜਾਏਗੀ, ਉਹ ਫਿਰ ਨਹੀਂ ਰਹੇਗੀ ਇਨ ਫਿਊ ਸੈਕਿੰਡਸ। ਤੇ ਲੋਕ ਬਹੁਤ ਸੀ ਪ੍ਰਾਈਵੇਟ ਪਿਕਚਰਸ ਵੀ ਜਿਹੜੀਆਂ ਨੇ ਉਹ ਸਨੈਪਸ਼ਾਟ ਤੇ ਭੇਜਦੇ ਰਹਿੰਦੇ ਨੇ ਐਵਰੀ ਸਿੰਗਲ ਡੇ ਕਿ ਵੀ ਇਹ ਤੇ ਹੁਣ ਡਿਲੀਟ ਹੋ ਗਈ, ਮੈਂ ਭੇਜੀ ਹੈ, 3-4 seconds ਬਾਅਦ ਉਹ ਤੇ ਗਾਇਬ ਹੋ ਜਾਣੀ ਹੈ। ਤੇ ਠੀਕ ਹੈ, ਲੋਕੀ ਬੜੀ ਅਜੀਬ ਅਜੀਬ ਤਸਵੀਰਾਂ ਪ੍ਰਾਈਵੇਟ ਪਿਕਚਰਸ ਬੜੀ
ਭੇਜਦੇ ਰਹੇ। ਹੋਇਆ ਕਿ ਜੀ ਕੁਝ ਅਰਸਾ ਪਹਿਲਾਂ ਸਨੈਪਸ਼ਾਟ ਦਾ ਸਰਵਰ ਵੀ ਹੈਕ ਹੋ ਗਿਆ ਤੇ 94,000 ਤਸਵੀਰਾਂ ਉਸ ਸਰਵਰ ਤੋਂ ਨਿਕਲ ਗਈਆਂ ਤੇ ਉਹ ਸਾਰੀ 94,000 ਤਸਵੀਰਾਂ ਜਿਹੜੀਆਂ ਸਨ ਜਿਹੜੀਆਂ ਨਿਕਲੀਆਂ ਦੇ ਵਰ ਆਲ ਪਰਸਨਲ ਪ੍ਰਾਈਵੇਟ ਪਿਕਚਰਸ ਜੀ। ਤੇ ਇੱਕ ਗੱਲ ਧਿਆਨ 'ਚ ਜ਼ਰੂਰ ਰੱਖਣੀ ਚਾਹੀਦੀ ਹੈ ਸਾਨੂੰ ਕਿ ਅਸੀਂ ਸੋਸ਼ਲ ਮੀਡੀਆ ਤੇ ਆਪਣੀ ਜੋ ਵੀ ਇਨਫੋਰਮੇਸ਼ਨ ਪਾ ਰਹੇ ਹਾਂ ਆਪਣੀ ਜੋ ਵੀ ਤਸਵੀਰ ਪਾ ਰਹੇ ਹਾਂ ਉਹ ਸਿਕਿਓਰ ਨਹੀਂ ਹੈ। ਉਹ ਜੇ ਡਿਲੀਟ ਤੇ ਨਹੀਂ ਹੁੰਦੀ ਕਦੀ ਵੀ ਨਹੀਂ ਹੋਏਗੀ, ਉਹ ਜੇ ਡਿਸਅਪੀਅਰ ਹੋ ਜਾਂਦੀ ਹੈ ਲਾਈਕ ਸਨੈਪਸ਼ਾਟ ਕਿ ਫਿਊ ਸੈਕਿੰਡਸ ਵਿੱਚ ਡਿਸਅਪੀਅਰ ਹੋ ਜਾਂਦੀ ਹੈ, ਲੇਕਿਨ ਉਹ ਸਰਵਰ ਵਿੱਚ ਰਹੇਗੀ, ਉਹ ਫੋਰ ਗੁੱਡ ਉੱਥੇ ਰਹੇਗੀ। ਤੇ ਬਹੁਤ ਧਿਆਨ ਨਾਲ ਸੋਸ਼ਲ ਮੀਡੀਆ ਨੂੰ ਇਸਤੇਮਾਲ ਕਰਨਾ ਚਾਹੀਦਾ। ਤੇ ਇੱਕ ਹੋਰ ਬੜੀ ਇੰਪੋਰਟੈਂਟ ਗੱਲ ਹੈ ਜੀ ਕਿ ਆਪਣੇ ਆਪ ਨੂੰ ਯਾਨੀ ਕਿ ਆਪਣੇ ਨਾਂ ਨੂੰ ਤੁਸੀਂ ਗੂਗਲ ਜ਼ਰੂਰ ਕਰੋ, ਜੋ ਵੀ ਤੁਹਾਡਾ ਨਾਂ ਪੂਰਾ ਨਾਂ ਗੂਗਲ ਵਿੱਚ ਲਿਖੋ ਅਤੇ ਚੈੱਕ ਕਰੋ ਕੀ ਪਿਆ ਤੁਹਾਡੇ ਨਾਂ ਤੋਂ। ਸੋ ਪੋਸੀਬਲ ਹੈ ਕਿ ਤੁਹਾਨੂੰ ਪਤਾ ਹੀ ਨਾ ਹੋਵੇ ਤੁਹਾਡੇ ਨਾਂ ਦਾ ਕਿੱਥੇ ਕਿੱਥੇ ਕੀ ਕੀਤਾ। ਐਗਜੈਕਟਲੀ, ਤੇ ਇਹ ਚੈੱਕ ਕਰਨਾ ਜ਼ਰੂਰੀ ਹੈ ਟਾਈਮ ਟੂ ਟਾਈਮ ਆਪਣੇ ਆਪ ਨੂੰ ਗੂਗਲ ਕਰਦੇ ਰਹਿਣਾ ਬੜਾ ਜ਼ਰੂਰੀ ਹੈ ਤਾਂ ਕਿ ਤੁਹਾਨੂੰ ਪਤਾ ਲੱਗੇ ਕਿ ਤੁਹਾਡੇ ਨਾਂ ਤੋਂ ਜਾਂ ਫੈਮਿਲੀ ਮੈਂਬਰਸ ਦਾ ਤੁਸੀਂ ਆਪਣੇ ਬੱਚਿਆਂ ਦਾ ਵੀ ਚੈੱਕ ਕਰ ਸਕਦੇ ਹੋ ਕਿਉਂਕਿ ਸਾਈਬਰ ਬੁਲਿੰਗ ਜਿਹੜੀ ਸਕੂਲਾਂ ਦੇ ਵਿੱਚ ਵੀ ਹੋ ਰਹੀ ਹੈ ਅਤੇ ਉਹੀ ਅੱਗੇ ਕੰਟੀਨਿਊ ਹੋ ਕੇ ਸੋਸ਼ਲ ਮੀਡੀਆ ਤੇ ਚਲੀ ਜਾਂਦੀ ਹੈ ਜਿਹਨੂੰ ਅਸੀਂ ਸਾਈਬਰ ਬੁਲਿੰਗ ਕਹਿੰਦੇ ਹਾਂ, ਤੇ ਉਹ ਵੀ ਪਤਾ ਲੱਗ ਜਾਂਦਾ। ਸਮਟਾਈਮਸ ਬੱਚਿਆਂ ਨੂੰ ਜਾਂ ਕਿਸੇ ਨੂੰ ਆਪ ਵੀ ਨਹੀਂ ਪਤਾ ਹੁੰਦਾ ਕਿ ਇੰਟਰਨੈਟ ਤੇ ਉਹਦਾ ਕੀ ਪਿਆ ਜੀ। ਉਹ ਲੋਕਾਂ ਤੋਂ ਜਦੋਂ ਪਤਾ ਲੱਗਦਾ ਉਸ ਲਈ ਅੰਦਾਜ਼ਾ ਹੁੰਦਾ ਕਿ ਯਾਰ ਇਹ ਕਿਵੇਂ ਆ ਗਿਆ ਇੰਟਰਨੈਟ ਤੇ ਉੱਧਰ ਕਿਤੇ ਪਿਆ। ਸੋ ਇਸ ਵਾਸਤੇ ਜੀ ਗੂਗਲ ਤੇ ਜਾ ਕੇ ਆਪਣੇ ਆਪ ਨੂੰ ਚੈੱਕ ਕਰਨਾ ਵੀ ਜਿਹੜਾ ਨਾ ਜੀ ਮੈਂ ਸਮਝਦਾ ਜ਼ਰੂਰੀ ਹੈ, ਸਾਨੂੰ ਕਰਦੇ ਰਹਿਣਾ ਚਾਹੀਦਾ। ਹਰਮਨ ਜੀ ਤੁਸੀਂ ਦੱਸਿਆ ਕਿ ਇੱਕ ਟ੍ਰੈਫਿਕ ਸਰਵਿਸਿਜ਼ ਬਾਰੇ ਵੀ ਇਸ ਜਿਹੜਾ ਸੈਸ਼ਨ ਹੋਇਆ ਉਹਦੇ ਚ ਜਾਣਕਾਰੀ ਦਿੱਤੀ ਗਈ ਸੀ, ਉਹਦੇ ਬਾਰੇ ਦੱਸੋ। ਜੀ ਬਿਲਕੁਲ ਨਵਜੋਤ ਜੀ, ਟ੍ਰੈਫਿਕ ਸਰਵਿਸਿਜ਼ ਦੇ ਵਿੱਚ ਤਕਰੀਬਨ 36 ਆਫੀਸਰਸ ਨੇ, ਤਕਰੀਬਨ ਨਹੀਂ ਐਗਜੈਕਟਲੀ ਸਰੀ RCMP ਦੇ 36 ਆਫੀਸਰਸ ਨੇ ਜਿਹੜੇ ਟ੍ਰੈਫਿਕ ਸਰਵਿਸਿਜ਼ ਦੇ ਨਾਲ ਨੇ। ਇਹਨਾਂ ਦੀਆਂ 3 ਟੀਮਸ ਨੇ ਜੀ, ਇੱਕ ਤੇ ਟ੍ਰੈਫਿਕ ਇਨਫੋਰਸਮੈਂਟ ਟੀਮ ਹੈ, ਕਮਿਊਨਿਟੀ ਰਿਸਪੋਂਸ ਟੀਮ ਹੈ ਅਤੇ ਕ੍ਰਿਮੀਨਲ ਕ੍ਰੈਸ਼ ਇਨਵੈਸਟੀਗੇਸ਼ਨ ਟੀਮ ਹੈ। ਕੁਛ ਵੀ ਹੁੰਦਾ ਜੀ, ਕੋਈ ਵੀ ਕੋਲੀਜਨ ਹੋਏ ਤੇ ਜਿਹੜਾ ਫਸਟ ਰਿਸਪੋਂਡਰ ਹੈ ਉਹ ਹਮੇਸ਼ਾ ਹੀ ਟ੍ਰੈਫਿਕ ਇਨਫੋਰਸਮੈਂਟ ਟੀਮ ਹੀ ਹੁੰਦੀ ਹੈ, ਅਤੇ ਜੇ ਲੋੜ ਹੋਏ ਇਟ ਡਿਪੈਂਡਸ ਔਨ ਦੀ ਕੋਲੀਜਨ ਕਿਸ ਕਿਸਮ ਦਾ ਹੈ। ਜੇ ਕ੍ਰਿਮੀਨਲ ਐਲੀਮੈਂਟ ਹੈਗਾ ਉਹਦੇ ਵਿੱਚ ਤੇ ਬਾਅਦ ਵਿੱਚ ਉਹ ਫਿਰ CCIT ਜਿਹੜੀ ਕ੍ਰਿਮੀਨਲ ਕ੍ਰੈਸ਼ ਇਨਵੈਸਟੀਗੇਸ਼ਨ ਟੀਮ ਹੈ ਉਹਨੂੰ ਕਾਲ ਕਰਦੇ ਹਾਂ। ਜਿਹੜਾ ਨਵਜੋਤ ਜੀ, 3 ਅਹਿਮ ਚੀਜ਼ਾਂ ਨੇ ਜਿਹਦੇ ਉੱਤੇ ਇਹ ਕੰਮ ਕਰ ਰਹੇ ਨੇ, ਇੱਕ ਤਾਂ ਡਿਸਟਰੈਕਟਡ ਡਰਾਈਵਿੰਗ, ਇੰਪੇਅਰਡ ਡਰਾਈਵਿੰਗ ਅਤੇ ਇੰਟਰਸੈਕਸ਼ਨ ਕੋਲੀਜਨ ਜੀ। ਅਤੇ ਇਹੀ 3 ਚੀਜ਼ਾਂ ਜਿਹੜੀਆਂ ਨੇ ਇਹ ਫੈਡਰਲ ਪ੍ਰਾਇਰਟੀਜ਼ ਨੇ। ਸਪੀਡਿੰਗ ਇਜ਼ ਨਾਟ ਅ ਫੈਡਰਲ ਪ੍ਰਾਇਰਟੀ, ਲੇਕਿਨ ਸਪੀਡਿੰਗ ਵੀ ਇੱਕ ਕਾਰਨ ਹੈ, ਲੇਕਿਨ ਬਾਕੀ ਜੇ ਅਸੀਂ ਵੇਖਦੇ ਹਾਂ ਜੀ ਜਿਹੜੇ ਖਤਰਨਾਕ ਐਕਸੀਡੈਂਟਸ ਨੇ ਉਹਨਾਂ ਵਿੱਚ ਜ਼ਿਆਦਾ ਗਿਣਤੀ ਜਿਹੜੀ ਹੈ ਉਹ ਡਿਸਟਰੈਕਟਡ ਡਰਾਈਵਿੰਗ, ਇੰਪੇਅਰਡ ਡਰਾਈਵਿੰਗ ਅਤੇ ਇੰਟਰਸੈਕਸ਼ਨ ਕੋਲੀਜਨਸ ਦੀ ਹੈਗੀ ਹੈ। ਇਸ ਲਈ ਉਹਨਾਂ ਨੂੰ ਫੈਡਰਲ ਪ੍ਰਾਇਰਟੀ ਬਣਾਇਆ ਹੋਇਆ ਜੀ। ਜਿੱਥੇ ਤੱਕ ਅਸੀਂ ਸਪੀਡਿੰਗ ਦੀ ਗੱਲ ਕਰੀਏ ਜੀ, ਇਹਨਾਂ ਕੋਲ ਸਪੀਡਿੰਗ ਵਿੱਚ ਇਹ ਵੀ ਇੱਕ ਐਲੀਮੈਂਟ ਹੁੰਦਾ ਜੀ ਕਿ ਯੂਜੁਅਲੀ ਜਿਹੜੇ ਇੰਪੇਅਰਡ ਡਰਾਈਵਰਸ ਨੇ ਉਹ ਸਪੀਡਿੰਗ ਕਰ ਲੈਂਦੇ ਨੇ, ਉਹਨਾਂ ਨੂੰ ਅੰਦਾਜ਼ਾ ਨਹੀਂ ਹੁੰਦਾ ਕਿ ਉਹਨਾਂ ਕਿਹੜੀ ਸਪੀਡ ਤੇ ਜਾ ਰਹੇ ਨੇ ਬਿਕਾਜ਼ ਦੇ ਆਰ ਐਲਕੋਹਲ ਦੇ ਉਹਦੇ 'ਚ ਹੁੰਦੇ ਨੇ। ਤੇ 400 ਮੀਟਰ ਦੀ ਦੂਰੀ ਤੋਂ ਜੀ ਇਹਨਾਂ ਦੀ ਸਪੀਡ ਗਨ ਜਿਹੜੀ ਹੈ ਉਹ ਕੈਚ ਕਰਦੀ ਹੈ ਸਪੀਡ ਨੂੰ, ਐਗਜੈਕਟ ਸਪੀਡ ਗੱਡੀ ਦੀ ਉਹ ਦੱਸ ਦਿੰਦੀ ਹੈ। 400 ਮੀਟਰ ਉਹਦੀ ਰੇਂਜ ਹੈ ਤੇ 400 ਮੀਟਰ ਤੋਂ ਹੀ ਉਹ ਨੰਬਰ ਪਲੇਟ ਦੀ ਤਸਵੀਰ ਵੀ ਖਿੱਚ ਲੈਂਦੀ ਹੈ ਇਹਨਾਂ ਦੀ ਗਨ, ਅਤੇ ਇਸ ਤੋਂ ਬਾਅਦ ਉਹ ਫਿਰ ਟਿਕਟ ਸ਼ਿਕਟ ਭੇਜਦੇ ਨੇ। ਜਿਹੜਾ ਐਲਕੋਹਲ ਦਾ ਮਾਮਲਾ ਹੈ ਜੀ, ਉਹਦੇ ਬਲੋਅ ਟੈਸਟ ਹੁੰਦਾ, ਜੇ ਰੈਂਡਮ ਚੈੱਕ ਵੀ ਕਰ ਸਕਦੇ ਨੇ ਗੱਡੀ ਨੂੰ ਰੋਕ ਕੇ ਬਲੋਅ ਟੈਸਟ। ਐਲਕੋਹਲ ਜੇ ਤੁਸੀਂ ਕੰਜ਼ਿਊਮ ਕੀਤੀ ਹੈ ਤੇ ਕੰਜ਼ਿਊਮ ਕਰਨ ਦੇ 15 ਮਿੰਟ ਤੱਕ ਜੀ ਐਲਕੋਹਲ ਤੁਹਾਡੇ ਬਲੱਡ ਵਿੱਚ ਸ਼ਾਮਿਲ ਨਹੀਂ ਹੁੰਦੀ, ਤੇ ਜੇ ਕੰਜ਼ਿਊਮ ਕਰਨ ਤੋਂ 15 ਮਿੰਟ ਹੋ ਗਏ ਨੇ ਅਤੇ ਉਸ ਤੋਂ ਬਾਅਦ ਤੁਸੀਂ ਬਲੋਅ ਟੈਸਟ ਦਿਓਗੇ ਤੇ ਫੇਲ ਹੋਏਗਾ, ਲੇਕਿਨ ਜੇ ਕੰਜ਼ਿਊਮ ਕਰਨ ਦੇ 15 ਮਿੰਟ ਦੇ ਅੰਦਰ ਅੰਦਰ ਪੁਲਿਸ ਫੜਦੀ ਹੈ ਤੇ ਬਲੋਅ ਟੈਸਟ ਕਰਦੀ ਹੈ ਤੇ ਉਹ ਪਾਸ ਹੋ ਜਾਏਗਾ, ਕਿਉਂਕਿ 15 ਮਿੰਟ ਲੱਗਦੇ ਨੇ ਬਾਡੀ ਬਲੱਡ ਦੇ ਵਿੱਚ ਐਲਕੋਹਲ ਨੂੰ ਮਿਕਸ ਹੋਣ। ਲੇਕਿਨ ਪੁਲਿਸ ਨੂੰ ਜੇ ਸ਼ੱਕ ਹੋਏ ਕਿ ਇਹਨੇ ਐਲਕੋਹਲ ਕੰਜ਼ਿਊਮ ਕੀਤੀ ਹੈ, ਉਹਨਾਂ ਨੂੰ ਵੀ ਪਤਾ 15 ਮਿੰਟ ਲੱਗਦੇ ਨੇ ਤੇ ਉਹ ਫਿਰ ਵੇਟ ਵੀ ਕਰਦੇ ਨੇ, 10 ਤੋਂ 15 ਮਿੰਟ ਉਹ ਰੋਕ ਸਕਦੇ ਨੇ ਕਿ ਤੁਸੀਂ ਵੇਟ ਕਰੋ। ਦੂਜੀ ਗੱਲ ਇਹ ਨਵਜੋਤ ਜੀ ਕਿ ਤੁਸੀਂ ਬਲੋਅ ਟੈਸਟ ਤੋਂ ਇਨਕਾਰ ਨਹੀਂ ਕਰ ਸਕਦੇ, ਜੇ ਪੁਲਿਸ ਵਾਲਾ ਤੁਹਾਨੂੰ ਕਹਿੰਦਾ ਨਾ ਕਿ ਬਲੋਅ ਟੈਸਟ ਮੈਂ ਲੈਣਾ ਤੇ ਉਹਨੇ ਫਿਰ ਲੈਣਾ, ਯੂ ਕੈਨ ਨਾਟ ਰਿਫਿਊਜ਼ ਇਟ, ਨਾ ਤੁਸੀਂ ਵਰਬਲੀ ਇਨਕਾਰ ਕਰ ਸਕਦੇ ਹੋ ਤੇ ਨਾ ਐਕਸ਼ਨ, ਮਤਲਬ ਸਿਰ ਹਿਲਾ ਦਿਓ ਨਹੀਂ ਦੇਣਾ, ਉਹ ਵੀ ਨਹੀਂ ਕਰ ਸਕਦੇ। ਉਹਦੇ ਕੰਸੀਕੁਐਂਸਿਸ ਉਹੀ ਨੇ ਐਗਜੈਕਟਲੀ ਇਨਕਾਰ ਕਰਨ ਦੇ ਜਿਹੜੇ ਬਲੋਅ ਟੈਸਟ ਫੇਲ ਹੋਣ ਦੇ ਕੰਸੀਕੁਐਂਸਿਸ ਨੇ। ਓਕੇ, ਤੇ ਬਲੋਅ ਟੈਸਟ ਜ਼ਰੂਰੀ ਹੈ। ਇੱਕ ਹੋਰ ਗੱਲ ਜੀ ਕਿ ਜੇ ਮਾਊਥ ਵਾਸ਼ ਤੁਸੀਂ ਯੂਜ਼ ਕੀਤਾ ਵਿਦਇਨ 15 ਮਿੰਟਸ ਬਲੋਅ ਟੈਸਟ ਤੋਂ ਪਹਿਲਾਂ ਤੇ ਬਲੋਅ ਟੈਸਟ ਤੁਹਾਡਾ ਫੇਲ ਹੋ ਜਾਏਗਾ ਜੀ, ਕਿਉਂਕਿ ਮਾਊਥ ਵਾਸ਼ ਦੇ ਵਿੱਚ ਵੀ ਐਲਕੋਹਲ ਹੁੰਦਾ ਅਤੇ ਉਹ ਮੂੰਹ ਦੇ ਵਿੱਚ ਜੇ ਤੁਸੀਂ ਬਲੋਅ ਕਰਦੇ ਹੋ ਵਿਦਇਨ 10-15 ਮਿੰਟਸ ਮਾਊਥ ਵਾਸ਼ ਇਸਤੇਮਾਲ ਕਰਨ ਦੇ ਤੇ ਉਹ ਬਲੋਅ ਟੈਸਟ ਫੇਲ ਕਰਦਾ। ਤੁਸੀਂ ਇਹ ਦੱਸ ਸਕਦੇ ਹੋ ਕਿ ਜੀ ਮੈਂ ਮਾਊਥ ਵਾਸ਼ ਯੂਜ਼ ਕੀਤਾ ਇਸ ਕਰਕੇ ਪ੍ਰੋਬੇਬਲੀ ਹੋਇਆ ਉਹ ਆਈ ਡਿਡਨਟ ਕੰਜ਼ਿਊਮ ਐਲਕੋਹਲ, ਉਹਦੇ ਲਈ ਫਿਰ ਉਹ ਪੁਲਿਸ ਆਫੀਸਰ ਜਿਹੜੇ ਨੇ ਉਹ ਤੁਹਾਨੂੰ 10 ਤੋਂ 15 ਮਿੰਟ ਵੇਟ ਕਰਾਂਗੇ, ਕਿਉਂਕਿ ਅਸੀਂ ਬਾਅਦ ਵਿੱਚ 10-15 ਮਿੰਟ ਬਾਅਦ ਦੁਬਾਰਾ
ਤੁਹਾਡਾ ਬਲੱਡ ਟੈਸਟ ਕਰ ਲਾਂਗੇ। ਇੱਕ ਹੋਰ ਗੱਲ ਜੀ ਕਿ ਇਹ ਲੋਕੀ ਪੁਲਿਸ ਨੇ ਸਾਨੂੰ ਦੱਸਿਆ ਕਿ ਬਲੱਡ ਟੈਸਟ ਫੇਲ ਹੋਣ ਤੇ ਲੋਕ ਕਹਿੰਦੇ ਆ ਕਿ ਉਹ ਮੈਂ ਤੇ ਸਿਰਫ ਮਾਉਥਵਾਸ਼ ਯੂਜ਼ ਕੀਤਾ, ਮੈਂ ਅਲਕੋਹਲ ਨਹੀਂ ਲਿੱਤੀ। ਉਹਨਾਂ ਨੂੰ ਵੀ ਫਿਰ ਕਹਿੰਦੇ ਨੇ ਤੁਸੀਂ ਵੇਟ ਕਰੋ, ਫਿਰ 15 ਮਿੰਟ ਬਾਅਦ ਅਸੀਂ ਫੇਰ ਕਰ ਲੈਂਦੇ ਹਾਂ ਤੁਹਾਡਾ ਬਲੱਡ ਟੈਸਟ। ਅਤੇ ਇੱਕ ਹੋਰ ਗੱਲ ਜੀ ਕਿ ਜਿਹੜੀ T3s ਜਾਂ ਮੈਟਾਡੋਨ ਹੈ ਜਾਂ ਮੈਰੋਵਾਨਾ ਹੈ, ਇਹ ਵੀ ਇੰਪੇਅਰਡ ਹੁੰਦਾ ਬੰਦਾ ਇਹਦੇ ਨਾਲ ਵੀ, ਲੇਕਿਨ ਜਾਂ ਹੋਰ ਵੀ ਕਈ ਪ੍ਰਿਸਕ੍ਰਾਈਬ ਡਰੱਗਸ ਨੇ ਜਿਹਦੇ ਨਾਲ ਤੁਸੀਂ ਕਹਿ ਸਕਦੇ ਹੋ ਕਿ ਡਰਾਈਵਰ ਇੰਪੇਅਰਡ ਹੈ, ਲੇਕਿਨ ਇਹਨੂੰ ਚੈੱਕ ਨਹੀਂ ਕਰਦੇ। ਇਹ ਬ੍ਰੈਥ ਟੈਸਟ ਨਹੀਂ ਇਹਦਾ ਹੁੰਦਾ ਇਹਨਾਂ ਚੀਜ਼ਾਂ ਦਾ। ਇਹਨਾਂ ਦੇ ਰਿਸੋਰਸਿਸ ਹੈਗੇ ਨੇ, ਇਹ ਕਰ ਸਕਦੇ ਨੇ ਕਿਉਂਕਿ ਅਦਰ ਏਰੀਆਜ਼ ਦੇ ਵਿੱਚ ਇਨਵੈਸਟੀਗੇਸ਼ਨ ਜਿਹੜੀ ਹੈ ਹੋਰ, ਨੋਟ ਦਾ ਡਰਾਈਵਿੰਗ ਥਿੰਗ, ਬਾਕੀ ਕੋਈ ਹੋਰ ਓਫੈਂਸ ਹੈ, ਕੋਈ ਕ੍ਰਾਈਮ ਹੋਇਆ ਉਹਦੇ 'ਚ ਇਹ ਕਰਦੇ ਨੇ ਚੈੱਕ, ਲੇਕਿਨ ਡਰਾਈਵਿੰਗ 'ਚ ਹਾਲੇ ਤੱਕ ਜੀ T3s ਮੈਥਾਡੋਨ ਜਾਂ ਮਿਰਵਾਨਾ ਜਾਂ ਹੋਰ ਕੋਈ ਵੀ ਪ੍ਰਿਸਕ੍ਰਾਈਬ ਡਰੱਗਸ ਜਿਹੜੀਆਂ ਨੇ ਉਹਨਾਂ ਨੂੰ ਟੈਸਟ ਨਹੀਂ ਹਾਲੇ ਤੱਕ ਰਿਹਾ ਕਰਦੇ। ਅਤੇ ਉਹ ਇੰਪੇਅਰਡ ਡਰਾਈਵਿੰਗ ਹੁੰਦੀ ਤਾਂ ਹੈ, ਲੇਕਿਨ ਉਹਦਾ ਟੈਸਟ ਕਰਕੇ ਉਹਨੂੰ ਇੰਪੇਅਰਡ ਦੇ ਵਿੱਚ ਨਹੀਂ ਪਾਉਂਦੇ, ਲੇਕਿਨ ਇਨਕਰੇਜ ਕਰਦੇ ਨੇ ਕਿ ਤੁਸੀਂ ਕਿਸੇ ਵੀ ਕਿਸਮ ਦੀ ਡਰੱਗ ਦੇ ਇਨਫਲੂਐਂਸ ਦੇ ਵਿੱਚ ਡਰਾਈਵਿੰਗ ਨਾ ਕਰੋ, ਕਿਉਂਕਿ ਇਹਦੇ ਨਾਲ ਤੁਹਾਡੀ ਆਪਣੀ ਜਾਨ ਜ਼ਿੰਦਗੀ ਦੇ ਖਤਰੇ 'ਚ ਹੈ ਅਤੇ ਹੋਰ ਪੈਸੇਂਜਰਸ ਗੱਡੀ 'ਚ ਜਿਹੜੇ ਨੇ ਉਹ ਵੀ, ਅਤੇ ਬਾਕੀ ਰੋਡ ਯੂਜ਼ਰਸ ਵੀ ਜਿਹੜੇ ਨੇ ਉਹ ਵੀ ਐਟ ਰਿਸਕ ਨੇ। ਪਰ ਇਹਦੇ ਵਿੱਚ ਇੱਕ ਬੜੀ ਹੈਰਾਨੀ ਵਾਲੀ ਗੱਲ ਹੁੰਦੀ ਹੈ ਕਿ ਜਿਹੜੀ ਐਲਕੋਹਲ ਹੈ, ਜੇ ਤਾਂ ਇਹ ਬ੍ਰੈਥ ਟੈਸਟ ਇਹਦਾ ਕੀਤਾ ਜਾਂਦਾ, ਚਲੋ ਪ੍ਰੀਵੈਂਸ਼ਨ ਹੋ ਗਈ ਇੱਕ ਤਰੀਕੇ ਦੇ ਨਾਲ, ਹੈ ਨਾ, ਤੇ ਜਿਹੜੇ ਦੂਸਰੇ ਹੋਰ ਡਰੱਗਸ ਦੀ ਆਪਾਂ ਗੱਲ ਕੀਤੀ ਹੈ ਜਿਨ੍ਹਾਂ ਦੇ ਲਈ ਟੈਸਟ ਨਹੀਂ ਕੀਤਾ ਜਾਂਦਾ, ਉਹਦੇ ਇਹ ਤਾਂ ਫਿਰ ਬਾਅਦ ਵਿੱਚ ਹੀ ਪਤਾ ਲੱਗਣਾ ਜਦੋਂ ਕੋਈ ਮਿਸ ਹੈਪਨ ਹੋ ਗਿਆ। ਜੀ ਬਿਲਕੁਲ, ਆਪਣੇ ਤੌਰ ਤੇ ਹੀ ਉਹ ਜੇ ਕਿਸੇ ਵੀ ਡਰੱਗ ਨਾਲ ਇਨਫਲੂਐਂਸ ਹੈ ਗੱਡੀ ਨਾ ਚਲਾਏ। ਜਿਵੇਂ ਹਾਲੇ ਅਸੀਂ ਵੇਖਿਆ ਜੀ ਕੁਝ ਸਟੇਟਸ ਵਿੱਚ ਅਮਰੀਕਾ ਦੀ ਮੈਰਿਜੁਆਨਾ ਨੂੰ ਲੀਗਲਾਈਜ਼ ਕੀਤਾ ਗਿਆ, ਤੇ ਉੱਥੇ ਇਹ ਗੱਲ ਹੁਣ ਚੱਲ ਰਹੀ ਹੈ ਕਿ ਕਿਵੇਂ ਇਹਦਾ ਟੈਸਟ ਕੀਤਾ ਜਾਏ ਹੁਣ ਸੜਕਾਂ ਦੇ ਉੱਤੇ, ਕਿਉਂਕਿ ਉਹ ਹੁਣ ਲੀਗਲਾਈਜ਼ ਹੈ, ਹੁਣ ਤੇ ਲੋਕ ਬਹੁਤ ਜ਼ਿਆਦਾ ਗਿਣਤੀ ਵਿੱਚ ਇਹਨੂੰ ਯੂਜ਼ ਕਰਦੇ ਹੋਣੇ ਅਤੇ ਗੱਡੀਆਂ ਵੀ ਚਲਾਉਂਦੇ ਹੋਣੇ, ਅਤੇ ਉੱਥੇ ਇਵੈਂਚੁਅਲੀ ਇਹ ਆਉਣਾ ਕਿ ਇਹਨੂੰ ਹੁਣ ਕੀਤਾ ਜਾਏ। ਅਤੇ ਜੇ ਇੱਥੇ ਹਾਲੇ ਚੂੰਕਿ ਇਹ ਰੈਗੂਲੇਟ ਨਹੀਂ ਹੈਗਾ ਇਹਦੇ 'ਤੇ, ਫਿਲਹਾਲ ਇਹਦਾ ਕੁਛ ਨਹੀਂ ਹੈ ਇਹਦੇ 'ਚ, ਉਹ ਚੈੱਕ ਨਹੀਂ ਕਰਦੇ, ਕਰ ਸਕਦੇ ਨੇ, ਉਹਨਾਂ ਕੋਲ ਰਿਸੋਰਸਿਸ ਹਨ, ਅਤੇ ਮੈਂ ਗੱਲ ਕਰ ਰਿਹਾ ਜੀ ਨੋਰਮਲ ਪ੍ਰੈਕਟਿਸ ਵਿੱਚ ਨਹੀਂ ਹੈਗਾ, ਲੇਕਿਨ ਉਹ ਕਰ ਸਕਦੇ ਨੇ ਇਹਨੂੰ ਚੈੱਕ। ਅਤੇ ਦੂਜਾ ਜੀ ਜਿਹੜਾ ਬਲੱਡ ਟੈਸਟ ਹੈ ਇਹਦੇ ਵਿੱਚ ਜੇ 5% ਅਲਕੋਹਲ ਨਿਕਲ ਆਏ ਤਾਂ ਲਾਇਸੈਂਸ ਲੈ ਕੇ ਤੁਹਾਡਾ ਗੱਡੀ ਇੰਪਾਊਂਡ ਕਰ ਦਿੰਦੇ ਨੇ। 5% ਤੋਂ ਘੱਟ ਹੋ, ਈਵਨ 4.9% ਵੀ ਜੇ ਨਿਕਲੇ ਤੇ ਕੁਛ ਨਹੀਂ ਉਹਦੇ 'ਚ ਕਹਿੰਦੇ, ਉਹਦੇ 'ਚ ਮਤਲਬ ਤੁਸੀਂ ਤੁਹਾਨੂੰ ਚਾਰਜ ਨਹੀਂ ਕੀਤਾ ਜਾਂਦਾ। 5% ਇਸ ਦੀ ਲਾਈਨ, ਇਹਨੂੰ ਨਹੀਂ ਕ੍ਰੋਸ ਕਰਨਾ 5%, ਅਤੇ ਉਸ ਤੋਂ ਉੱਤੇ ਜੇ ਨਿਕਲਦੀ ਹੈ ਅਲਕੋਹਲ ਬਲੱਡ 'ਚ ਬਲੱਡ ਟੈਸਟ ਦੇ ਨਾਲ, ਅਤੇ ਫਿਰ ਉਹ ਗੱਡੀ ਇੰਪਾਊਂਡ ਕਰ ਲੈਂਦੇ ਨੇ ਅਤੇ ਲਾਇਸੈਂਸ ਵੀ ਲੈ ਲੈਂਦੇ ਨੇ ਜੀ। ਇਹਦੇ 'ਚ ਜੀ ਇੱਕ ਹੋਰ, ਜੇ ਜਿਹੜਾ ਟ੍ਰੈਫਿਕ ਇਨਫੋਰਸਮੈਂਟ ਟੀਮਸ ਹਨ ਉਹ ਕਹਿੰਦੇ ਨੇ ਕਿ ਜੀ ਜੇ ਇਹ ਟ੍ਰੈਫਿਕ ਇਨਫੋਰਸਮੈਂਟ ਟੀਮ ਆਪਣਾ ਕੰਮ ਪੂਰੇ ਤਰੀਕੇ ਨਾਲ ਅਤੇ ਸਹੀ ਤਰੀਕੇ ਨਾਲ ਕਰੇ ਤੇ ਕ੍ਰਿਮੀਨਲ ਕ੍ਰੈਸ਼ ਇਨਵੈਸਟੀਗੇਸ਼ਨ ਟੀਮ ਜਿਹੜੀ ਹੈ ਉਹਨੂੰ ਕੰਮ ਕਰਨ ਦੀ ਲੋੜ ਹੀ ਨਾ ਪਏ। ਠੀਕ ਹੈ, ਤੇ ਉਹਨਾਂ ਨੂੰ ਇਹ ਵੀ ਪੁੱਛਿਆ ਗਿਆ ਜੀ ਜਿਹੜੇ ਸਰਜੰਟ ਸਟਾਫ ਸਰਜੰਟ ਸਨ ਜੋ ਸਾਨੂੰ ਸਾਰੀ ਇਨਫੋਰਮੇਸ਼ਨ ਦੇ ਰਹੇ ਸਨ ਕਿ ਤੁਸੀਂ ਕਾਮਯਾਬ ਵੀ ਕਿਹਨੂੰ ਕਹਿੰਦੇ ਹੋ, ਬਹੁਤੀਆਂ ਟਿਕਟਾਂ ਜਿਸ ਦਿਨ ਦਿੰਦੇ ਹੋ ਉਹ ਤੁਹਾਡੇ ਲਈ ਕਾਮਯਾਬ ਦਿਨ ਤੁਸੀਂ ਕਹਿੰਦੇ ਹੋ, ਸਕਸੈਸਫੁਲ ਡੇ, ਜਾਂ ਜਿਸ ਦਿਨ ਤੁਸੀਂ ਘੱਟ ਟਿਕਟਾਂ ਦਿੰਦੇ ਹੋ। ਅਤੇ ਉਹ ਚੁੱਪ ਹੋਏ ਥੋੜ੍ਹੀ ਦੇਰ ਬਾਅਦ ਵਿੱਚ ਕਹਿੰਦੇ ਨੇ ਜੀ ਕਿ ਮੈਂ ਤਾਂ ਉਸ ਦਿਨ ਨੂੰ ਕਾਮਯਾਬ ਸਮਝਦਾ ਜਿਸ ਦਿਨ ਕੋਈ ਇੱਕ ਵਿਅਕਤੀ ਵੀ ਸਮਝ ਜਾਏ ਕਿ ਇਹ ਟਿਕਟ ਮੈਨੂੰ ਕਿਉਂ ਮਿਲੀ ਹੈ, ਅਤੇ ਅੱਜ ਦਾ ਉਹ ਟਿਕਟ ਨਾ ਲੈਣ ਦੀ ਕੋਸ਼ਿਸ਼ ਕਰੇ, ਮੈਂ ਉਸ ਨੂੰ ਕਾਮਯਾਬੀ ਕਹਿੰਦਾ ਜੀ। ਅਤੇ ਇਹੀ ਮੈਂ ਸਮਝਦਾ ਜੀ ਸਾਨੂੰ ਸਾਰਿਆਂ ਨੂੰ ਸੋਚਣਾ ਚਾਹੀਦਾ ਕਿ ਇਹ ਛੋਟੀਆਂ ਛੋਟੀਆਂ ਚੀਜ਼ਾਂ ਨੇ, ਲੇਕਿਨ ਇਹਨਾਂ ਚੀਜ਼ਾਂ ਦੇ ਨਾਲ ਜਿਹੜੇ ਪ੍ਰੋਬਲਮਸ ਹੁੰਦੇ ਨੇ। ਇੱਕ ਹੋਰ ਗੱਲ, ਜੇ ਕਿਤੇ ਵੀ ਐਕਸੀਡੈਂਟ ਅਸੀਂ ਕੋਈ ਕੋਲੀਜਨ ਵੇਖਦੇ ਹਾਂ ਤੇ ਉੱਥੇ ਪੁਲਿਸ ਜਿਹੜੀ ਹੈ ਉਹ ਰੋਡ ਨੂੰ ਬੰਦ ਕਰ ਦਿੰਦੀ ਹੈ, ਡਿਪੈਂਡਸ ਕਿ ਕਿਹੋ ਜਿਹਾ, ਜੇ ਕ੍ਰਿਮੀਨਲ ਕ੍ਰੈਸ਼ ਹੈ ਤੇ ਕਾਫੀ ਦੇਰ ਤੱਕ ਉਹ ਸੜਕ ਬੰਦ ਰਹਿੰਦੀ ਹੈ, ਜਾਂ ਕੋਈ ਛੋਟਾ ਮੋਟਾ ਕ੍ਰੈਸ਼ ਹੈ ਤੇ ਥੋੜ੍ਹੀ ਦੇਰ ਵੀ ਬੰਦ ਜ਼ਰੂਰ ਰਹਿੰਦੀ ਹੈ ਸੜਕ ਤੇ। ਲੋਕ ਗੱਲਾਂ ਕਰਦੇ ਨੇ ਕਿ ਯਾਰ ਇੱਕ ਐਕਸੀਡੈਂਟ ਹੀ ਹੈ, ਕੀ ਇਹ ਸੜਕ ਬੰਦ ਕੀਤੀ ਹੋਈ ਹੈ, ਪੁਲਿਸ ਦੀ ਗੱਡੀ ਜ਼ਰਾ ਉੱਧਰ ਕਰਕੇ ਖਿਲਾਰ ਦਿਓ, ਇਹ ਗੱਡੀਆਂ ਸਾਈਡ ਤੇ ਕਰ ਦਿਓ, ਟ੍ਰੈਫਿਕ ਚੱਲਦੀ ਰਹੇਗੀ। ਲੇਕਿਨ ਥੋੜ੍ਹਾ ਸਾਨੂੰ ਇਹ ਵੀ ਸਮਝਣਾ ਚਾਹੀਦਾ ਜੀ ਇਹ ਵੀ ਬਹੁਤ ਜ਼ਰੂਰੀ ਹੈ ਇਨਵੈਸਟੀਗੇਸ਼ਨ ਲਈ, ਮੌਕੇ ਦੇ ਉੱਤੇ ਟ੍ਰੈਫਿਕ ਨੂੰ ਰੋਕਣਾ ਇਹ ਜ਼ਰੂਰੀ ਹੈ। ਇਹ ਕੱਲ੍ਹ ਨੂੰ ਸਾਡੇ ਨਾਲ ਵੀ ਹੋ ਸਕਦਾ, ਗੋਡ ਫੋਰਬਿਡ, ਲੇਕਿਨ ਸਾਨੂੰ ਇਹਨੂੰ ਬਰਦਾਸ਼ਤ ਕਰਨਾ ਚਾਹੀਦਾ, ਇਹਨੂੰ ਬੇਅਰ ਕਰਨਾ ਚਾਹੀਦਾ ਅਤੇ ਇਹਨਾਂ ਗੱਲਾਂ ਦਾ ਬੁਰਾ ਨਹੀਂ ਮਨਾਉਣਾ ਚਾਹੀਦਾ। ਇਹ
पार्ट ऑफ इन्वेस्टिगेशन है नॉर्मली सानू लेना चाहिए। अच्छा हरू जी ये दसो कि कई बार कहते कि जो कोई वड्डा एक्सीडेंट होंदा है उथे री एनैक्ट करके भी देखती है कि पुलिस की कोई टीम है भी वो किस तरह घटना हुई है इस तरह ना? जी बिल्कुल होता है, बिल्कुल होता है, डिपेंड्स। हाले रिसेंटली भी इन्होंने किया है जी कि जो समझ ना आ रही हुए ना जी कि होया की एक्चुअली समटाइम्स जी सीसीटीवी कैमराज भी नहीं होंगे, समटाइम्स कोई वेला यह जो होंगे रात बहुत ज्यादा हो गई सी कोई विटनेस भी नहीं होंगे अते कोलिजन हो जाता है, लेकिन उस कोलिजन की समझ नहीं आती कि होया कि में, कौन कितों कितनी स्पीड से आ रहा है, इट्स रेयर बट यह हो सकता है। उदो यह फिर एक डमी जड़ा है वह कोलिजन करके वेखते हैं कि इवेंचुअली होया की सी कि गलती सी किस कारण यह कोलिजन होया, क्योंकि इधर जानना बड़ा जरूरी है जी कि की कारण सन, क्योंकि उनका कारण एक्सीडेंट ले नहीं देखा जाता है, कोई कोई जड़ा बड़ा एक्सीडेंट है जिदे बारे पता नहीं लगता है कि ट्रू और कोई विटनेस ना होवे ट्रू जिदे च लोड होए, हर एक एक्सीडेंट नु डमी उनु नहीं करके देखा जाता, सिर्फ उधर ही जिथे लोड है जिदा क्लियर नहीं हो गया समझ नहीं आ रही जी। हां जी बहुत-बहुत शुक्रिया तुम्हारा इस जानकारी के लिए। शुक्रिया।